ਤੇਰੇ ਹੱਥ ਪਾਉਂਦਾ ਰਿਹਾ ਮੈਂ ਇਹਨੂੰ ਹੱਥ ਹੀਰੋ ਉਹ ਸ਼ਾਟ ਬਣਾ ਬਣਾ ਭੇਜੀ ਜਾਵੇ ਉਹ ਜਿੰਨੇ ਮਰਜ਼ੀ
ਉੱਥੇ ਕਹਿੰਦਾ ਤਰੀਕ ਲਿਖੀ ਹੁੰਦੀ ਕਿਹੜੀ ਤਰੀਕ ਨੂੰ ਬਣਾਈ ਆ ਹਨਾ ਉਹ ਤਾਂ ਕੋਈ ਰੌਲਾ ਨਹੀਂ ਹੈ। ਲਾਗੇ ਕਰਕੇ ਦਿਖਾਈਆਂ ਲਾ ਚੱਲ ਚੱਲ ਬੋਲ ਡਾਲ ਕਰੋ ਲੱਗ ਗਿਆ ਪਿੱਛੇ ਨਹੀਂ ਉਹ ਮਿੱਠੇ ਆ